वेलकम टू आवर न्यू वीडियो। साढ़े सामने बैठे ने निर्मल जी, दिलपाल सिंह जी, whose age is 32 years old and he's having a bad back। ਤੇ ਮੈਂ ਤੁਹਾਨੂੰ ਦੱਸ ਦੇਣਾ ਕੀ ਪ੍ਰੋਬਲਮ ਹੋਈ ਸੀ ਇਹਨਾਂ ਨੂੰ। ਤੇ ਵਾਕਿੰਗ ਦੇ ਵਿੱਚ ਲਿੰਪ ਕਰਦੇ ਸੀ, ਥੋੜਾ ਲੰਗੜਾ ਕੇ ਤੁਰਦੇ ਸੀ ਤੇ ਪੇਨ ਆਉਂਦੀ ਸੀ। ਉੱਠਣ ਵੇਲੇ ਗੈਟਿੰਗ ਅਪ ਦੇ ਵਿੱਚ, ਪਾਸਾ ਲੈਣ ਦੇ ਵਿੱਚ ਦਰਦ ਹੈਗੀ ਸੀ, ਸਿਟਿੰਗ ਦੇ ਵਿੱਚ ਦਰਦ ਹੈਗੀ ਸੀ, ਲੈਗ ਪੇਨ ਰਹਿੰਦੀ ਸੀ। ਤੇ ਕਰਵ ਰਿਵਰਸਲ ਦਾ ਮਤਲਬ ਹੈ ਲਗਾ ਕੁਝ ਦੇਰ ਬਹਿ ਗਏ ਤੇ ਫਿਰ ਉਸ ਤੋਂ ਬਾਅਦ ਉੱਠਣ ਦੇ ਵਿੱਚ ਕਾਫੀ ਜ਼ਿਆਦਾ ਕੜਾਪਨ ਹੈਗਾ ਸੀ। ਤੇ ਇਹਨਾਂ ਨੇ ਸਿਰਫ ਫਸਟ ਸੈਸ਼ਨ ਲਿੱਤਾ ਹੈ, ਹਾਰਡਲੀ ਕਿੰਨੇ ਮਿੰਟ ਦਾ? ਓਨਲੀ 1 ਮਿੰਟ। ਸਿਰਫ 1 ਮਿੰਟ ਦਾ ਅਸੀਂ ਸੈਸ਼ਨ ਦਿੱਤਾ ਹੈ। ਸਿਰਫ ਬੈਠੇ ਹਾਲੇ ਤੇ ਪਿੱਠ ਨੂੰ ਹੱਥ ਵੀ ਨਹੀਂ ਸੀ ਅੱਗੇ ਲਗਾਇਆ। ਆਜੋ ਇਹਨਾਂ ਨੂੰ ਪੁੱਛਦੇ ਹਾਂ ਕਿ ਇਹਨਾਂ ਦਾ ਕੀ ਹਾਲ ਹੈ। ਵੈਲਕਮ ਜੀ। ਤੇ ਦੱਸੋ ਹੁਣ ਇਸ ਵੇਲੇ ਤੁਹਾਨੂੰ ਕਿੱਦਾਂ ਦਾ ਲੱਗ ਰਿਹਾ? ਬਿਲਕੁਲ ਸਹੀ ਲੱਗ ਰਿਹਾ ਫਿਰ ਤਾਂ। ਬਹੁਤ ਵਧੀਆ। ਹੁਣ ਇਹ ਸਾਰੀ ਚੀਜ਼ਾਂ ਜਿਹੜੀਆਂ ਤੁਸੀਂ ਨਹੀਂ ਕਰ ਪਾ ਰਹੇ ਸੀ ਹੁਣ ਕਾਫੀ ਹੱਦ ਤੱਕ ਕਰ ਪਾ ਰਹੇ ਹੋ। ਬਿਲਕੁਲ ਕਰ ਰਹੇ ਹਾਂ। ਬਹੁਤ ਵਧੀਆ। ਤੁਸੀਂ ਕੁਝ ਕਹਿਣਾ ਚਾਹੋਗੇ ਟ੍ਰੀਟਮੈਂਟ ਦੇ ਬਾਰੇ? ਟ੍ਰੀਟਮੈਂਟ ਬਹੁਤ ਵਧੀਆ ਡਾਕਟਰ ਸਾਹਿਬ ਦਾ। ਬਹੁਤ ਵਧੀਆ। ਕੁਝ ਅਲੱਗ ਜਿਹਾ ਲੱਗਾ ਟ੍ਰੀਟਮੈਂਟ ਦੇ? ਬਹੁਤ ਹੀ ਬੈਟਰ ਲੱਗਾ ਨਾ। ਜਿਹੜੇ 1 ਮਿੰਟ ਦੇ ਵਿੱਚ ਮੈਂ ਜਿੰਨਾ ਮੈਨੂੰ 2-3 ਦਿਨ ਦੀ ਪ੍ਰੋਬਲਮ ਸੀ ਨਾ, ਜਿਹੜੀ 1 ਮਿੰਟ ਦੇ ਵਿੱਚ ਮੈਨੂੰ ਮਤਲਬ ਰਿਲੀਫ ਹੋ ਗਿਆ। ਬਹੁਤ ਵਧੀਆ। ਇਹ ਸਾਡੇ ਪੇਸ਼ੈਂਟਸ ਇਹਨਾਂ ਦੀ ਦੇਖੋ, ਅਸੀਂ ਲੋਕ ਇੱਥੇ ਕੀ ਚੀਜ਼ ਲਈ ਅਰਨ ਕਰ ਰਹੇ ਹਾਂ, ਦੈਟ ਇਜ਼ ਦ ਪੇਸ਼ੈਂਟਸ ਸਮਾਈਲ। ਜਦੋਂ ਪੇਸ਼ੈਂਟਸ ਦੇ ਰੈਫਰਲ ਆਉਂਦੇ ਆ ਤੁਹਾਡੇ ਲੋਕਾਂ ਕੋਲ, ਜਿੱਦਾਂ ਇੱਕ ਵਿਸ਼ਵਾਸ ਜਿਹੜਾ ਪੇਸ਼ੈਂਟ ਦੇ ਉੱਤੇ ਵੱਧ ਜਾਂਦਾ ਕਿ ਨਹੀਂ ਫਲਾਨੀ ਜਗ੍ਹਾ ਤੇ ਜਾ ਕੇ ਅਸੀਂ ਰਿਲੀਫ ਮਿਲ ਜਾਏਗਾ। ਜਾਂ ਜਦੋਂ ਇਨਸਾਨ ਆਪਣੇ ਬੰਦਿਆਂ ਨੂੰ ਰੈਫਰਲ ਕਰਕੇ ਭੇਜਦਾ ਨਾ, ਦੈਟ ਇਜ਼ ਵਾਟ ਵੀ ਆਰ ਅਰਨਿੰਗ ਰਾਈਟ ਨਾਓ। ਸੋ ਵੀ ਆਰ ਇਨ ਵੈਰੀ ਗੁੱਡ ਸਟੇਜ ਕਿ ਜਦੋਂ ਆਪਣੇ ਬੰਦੇ ਆਪਣੇ ਘਰਦਿਆਂ ਨੂੰ ਲੈ ਕੇ ਆ ਰਹੇ ਕਿ ਨਹੀਂ ਸਰ ਪਹਿਲੇ ਮੇਰੇ ਘਰ ਦੇ ਬੰਦਿਆਂ ਨੂੰ ਦੇਖੋ, ਤੁਸੀਂ ਉਹਨਾਂ ਨੂੰ ਠੀਕ ਕਰੋ। ਤੇ ਜਾਂ ਅਸੀਂ ਆਪਣੀ ਟੀਮ ਨਾਲ ਮਿਲ ਕੇ ਜਾਂ ਆਪਣੇ ਫਿਜ਼ੀਓ ਯੂਨਿਟ ਦੇ ਨਾਲ ਮਿਲ ਕੇ ਜਾਂ ਕਾਇਰੋ ਯੂਨਿਟ ਦੇ ਨਾਲ ਮਿਲ ਕੇ ਅਸੀਂ ਉਹਨਾਂ ਨੂੰ ਠੀਕ ਕਰ ਰਹੇ ਹਾਂ। ਤੇ ਬਹੁਤ ਵਧੀਆ ਲੱਗਦਾ ਹੈ ਕਿ ਜਦੋਂ ਪੇਸ਼ੈਂਟ ਪੇਨ ਲੈ ਕੇ ਆਉਂਦਾ ਹੈ ਤੇ ਪੇਨ ਛੱਡ ਕੇ ਸਮਾਈਲ ਲੈ ਕੇ ਜਾਂਦਾ ਹੈ। ਇਹੀ ਚੀਜ਼ ਅਰਨ ਕਰਨ ਵਾਲੀ ਹੁੰਦੀ ਹੈ। ਤੇ ਸਟੇ ਟਿਊਨਡ ਵਿਦ ਅਸ ਐਂਡ ਕੀਪ ਸਮਾਈਲਿੰਗ। ਕੁਛ ਇੱਦਾਂ ਦੀ ਵੀ ਚੀਜ਼ਾਂ ਹੁੰਦੀਆਂ ਜਿੱਦਾਂ ਦਾ ਇਲਾਜ ਅਸੀਂ ਲੋਕ ਮੈਜਿਕ ਵਰਕਿੰਗ ਕਰਦੇ ਹਾਂ। ਤੇ ਮੇਨ ਚੀਜ਼ ਹੁੰਦੀ ਹੈ ਵਿਲ ਪਾਵਰ ਹਮੇਸ਼ਾ ਬਣਾਏ ਰੱਖੋ। ਕੁਝ ਚੀਜ਼ਾਂ ਬਹੁਤ ਜਲਦੀ ਠੀਕ ਹੋ ਜਾਂਦੀ ਹੈ, ਕੁਝ ਚੀਜ਼ਾਂ ਟਾਈਮ ਜ਼ਰੂਰ ਲੈਂਦੀਆਂ। ਨੋ ਡਾਊਟ ਵੀ ਆਰ ਨਾਟ ਗੋਡ, ਬਟ ਯੈਸ ਵੀ ਹੈਵ ਸਮ ਕਾਈਂਡ ਆਫ ਅਪਡੇਟਡ ਟੈਕਨੀਕਸ ਵਿਦ ਅਸ ਜਿੰਨਾ ਬਾਕੀ ਅਸੀਂ ਪੇਸ਼ੈਂਟਸ ਨੂੰ ਕਦੀ ਮੈਰੀਕਲਸ ਵੀ ਦਿਖਾ ਦਿੰਦੇ ਹਾਂ। ਬਾਕੀ ਅਸੀਂ ਆਪਣੀ ਮਿਹਨਤ ਕਰਦੇ ਹਾਂ ਤੇ ਤੁਸੀਂ ਸਾਰੇ ਲੋਕੀ ਸਾਡੇ ਨਾਲ ਸਟੇ ਟਿਊਨ ਰਹਿੰਦੇ ਹੋ ਤੇ ਬਸ ਬਲੈਸਿੰਗਸ ਮਿਲਦੀਆਂ ਰਹਿੰਦੀਆਂ ਨੇ। ਥੈਂਕ ਯੂ ਸੋ ਮਚ।